हालेलुया। खुश जो, खुश जो, बोलो मैं खुश होया जो मैनू आओ परमेश्वर दे। हालेलुया, परमेश्वर दे घर। जो असी परमेश्वर दे घर जाना ना तो साड़ियाँ जिंदगियां च एक वखरा जिहड़ा जलाल दिखना चाहिए, साढ़े चेहरिया एक वखरा नूर दिखना चाहिए, खुशी। क्योंकि जे असी प्रभु दे घर आण के भी खुश नहीं होए तो फिर गुनाह मिलने। संत दाऊद नबी कहिंदा मैं खुश होया जदों मैनू आखन लगे कि आओ परमेश्वर दे घर चलिए। परमेश्वर के घर अज बेशक तुसी घंटिया प्रति प्रार्थना करते जो, फास्टिंग करते जो, जे तेरे को खुशी नहीं ना फिर कुछ नहीं है। प्रभु हर इंसान को खुश वेखना चाहता है। कहिंदा वह नहीं चाहता कोई रूह पाप विच मर जाए, वो चाहता सब लोग बचाए जान ते सत दे ज्ञान तक पहुंच जान, सत दे ज्ञान तक। जे प्रभु साडे नाल भलाई करदा ते सानू भी वफादारी करनी चाहिए है। क्योंकि जे असी वफादार नहीं ना फिर कुछ भी नहीं है। चर्च के प्रति वफादार, अपने दास के प्रति वफादार, अपनी ड्यूटी के प्रति वफादार, ड्यूटी कुछ भी हो शुरुआत कितों होंदी है? शुरुआत सेवा तो ही होंदी है। कहिंदे सेवा आप खुदा मंद कीती बेटा बन धरती ते आया। प्रभु ने भी सेवा की। अही कई यार ना सेवा कर लगे डरते हैं, अही कहने हाँ जा असी दरिया मसाइए, असी झाड़ू मारीे, असी तो उदों जावे जो पूरी तरह चर्च के पूरी कलिसी आएगी, चर्च मगे आएगी। मेरे भैन तो भ्रो जिहड़े सेवा करते हैं ना कुछ लै लेंदे परमेश्वर, जिहड़े वफादार आ उन्हां नूं कुछ मिल जांदा है। अज साडी जिंदगी च सेवा दी भावना नहीं हैगी। तुहानूं पता सत जाने चुने गए सी सेवा वास्ते, तो लंगर दी सेवा करदे सी। लंगर की सेवा करते करते ही प्रभु की खुशखबरी सुनाई। जब इस्तीफान नूं मार रहे से ना, प्रचार कर रहा से, लंगर वरतौंदा वरतौंदा ही प्रचार करता से, तो जब वो प्रचार कर रहा से तो लोगों ने उहदे ते पत्थर मारे उन्हें, तो उन्हें की वेख्या अपने आप वास्ते स्वर्ग खुला वेख्या, वो वेख रहा स्वर्ग खुल चुका है, उहदे वास्ते स्वर्ग खुल गया है। एक गल बोलता है कहिंदा प्रभु मैं तेरी मुक्ति नूं वेख लिया है, मैं तेरे राज्य नूं वेख लिया है, ते मेरे परमेश्वर मेरी प्रार्थना तेरे करी, ए लोग जिहड़े मैनूं मार रहे आ ना, ए जिहड़े लोग मैनूं पत्थर मार रहे आ जां बोलियां मार रहे आ, प्रभु मेरी जान या मेरी मौत इन्हां दे लेखे ना लाई, इन्हां नूं माफ कर दी। हालेलुया, इन्हां नूं की कर दी? माफ कर दी। वेखो एक कैसे परमेश्वर दे लोक आ, परमेश्वर कैसा सी उहदे लोक कैसे आ। एक पासे नूं पत्थर वज रहे आ, एक पासे लोक इहनूं मार रहे आ, मारदे इहनूं छड्डियो ना, ए प्रचार कर रहा खुशखबरी का, यह यीशु मसीह का प्रचार कर रहा, इन्हू छड्यो ना, यह सच से गवाही दे रहा है।
लोग मार रहे हैं, फिर भी योगी कह रहे हैं, प्रभु मेरी मौत इन्हां दे जम्मे नहीं लगनी चाहिए, मेरी मौत इन्हां दे जम्मे नहीं लगनी चाहिए, इन्हां नूं माफ कर दे। ए आ भावना, ए आ सेवा दी भावना, ए आ परमेश्वर दी बलाहट, ए आ परमेश्वर दा वचन उन्हां दी जिंदगियां दे विच। एक वचन पढ़िए, फिलिपियां 2 दी 5 वचन, फिलिपियां 2 दी 5 वचन, ਫਿਲਪੀਆਂ 2 ਦੀ 5 ਵਚਨ। ਤੁਹਾਡਾ ਉਹ ਸੁਭਾਅ ਹੋਵੇ, ਤੁਹਾਡਾ ਉਹ ਸੁਭਾਅ ਹੋਵੇ ਜੋ ਮਸੀਹ ਯੇਸ਼ੂ ਦਾ ਵੀ ਸੀ, ਜਿਹੜਾ ਪ੍ਰਭੂ ਯੇਸ਼ੂ ਮਸੀਹ ਦਾ ਵੀ ਸੀ, ਕਿ ਉਸ ਨੇ ਪਰਮੇਸ਼ਰ ਦੇ ਸਰੂਪ ਵਿੱਚ ਹੋ ਕੇ, ਪਰਮੇਸ਼ਰ ਦੇ ਸਰੂਪ ਵਿੱਚ ਹੋ ਕੇ, ਪਰਮੇਸ਼ਰ ਦੇ ਤੁੱਲ ਹੋਣਾ, ਪਰਮੇਸ਼ਰ ਦੇ ਤੁੱਲ ਹੋਣਾ, ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ, ਕਬਜ਼ੇ ਰੱਖਣ ਦੀ ਚੀਜ਼ ਨਾ ਜਾਣਿਆ, ਸਗੋਂ ਉਸ ਨੇ ਆਪਣੇ ਆਪ ਨੂੰ ਸੱਖਣਾ ਕਰਕੇ, ਉਸ ਨੇ ਆਪਣੇ ਆਪ ਨੂੰ ਸੱਖਣਿਆ ਕਰ ਦਿੱਤਾ, ਦਾਸ ਦਾ ਰੂਪ ਧਾਰਿਆ, ਸਖਣਿਆ ਖਾਲੀ ਕਰਤਾ। ਹਲੇਲੂਇਆ, ਹਲੇਲੂਇਆ। ਕੀ ਕਰਤਾ? ਖਾਲੀ ਕਰਤਾ। ਜਿਹਦਾ ਮੰਨ ਲਓ ਇਹ ਇੱਕ ਬੋਟਲ ਆ, ਇਹਦੇ ਵਿੱਚ ਜਲ ਭਰਿਆ ਹੋਇਆ ਹੈ, ਹੁਣ ਮੈਂ ਤੁਹਾਨੂੰ ਕਹੂੰਗਾ ਇਹਦੇ ਵਿੱਚ ਫੇਰ ਭਰ ਕੇ ਲਿਆਓ, ਇਹਨੂੰ ਨਾ ਕੱਢਿਓ, ਇਹਦੇ ਵਿੱਚ ਭਰ ਕੇ ਲਿਆਓ। ਭਰ ਸਕਦੇ ਜੋ, ਭਰ ਸਕਦੇ ਜੋ, ਐ ਇਹਦੇ ਵਿੱਚੋਂ ਡੁੱਲਣਾ ਨਹੀਂ ਚਾਹੀਦਾ, ਨਾ ਇਹ ਘਟਣਾ ਚਾਹੀਦਾ, ਇਹਨੂੰ ਭਰ ਕੇ ਲਿਆਓ। ਫਿਰ ਭਰ ਸਕਦੇ ਜੋ, ਕਿਉਂ ਨਹੀਂ ਭਰ ਸਕਦੇ? ਨਲਕਾ ਤੁਹਾਡੇ ਕੋਲ ਹੈ, ਪਾਣੀ ਤੁਹਾਡੇ ਕੋਲ ਹੈ, ਕਿਉਂ ਨਹੀਂ ਭਰ ਸਕਦੇ? ਕਿਉਂ ਨਹੀਂ ਭਰ ਸਕਦੇ? ਹਾਂਜੀ, ਇਹ ਪਹਿਲਾਂ ਹੀ ਭਰੀ ਹੋਈ ਆ। ਹਾਲੇਲੂਇਆ, ਹਾਲੇਲੂਇਆ। ਅੱਜ ਜੇ ਤੁਸੀਂ ਪਹਿਲਾਂ ਹੀ ਪਾਪ ਨਾ ਭਰੇ ਜੋ, ਪਹਿਲਾਂ ਹੀ ਬਦਕਾਰੀਆਂ ਨਾ ਭਰੇ ਜੋ, ਪਹਿਲਾਂ ਗਾਲਾਂ ਨਾ ਭਰੇ ਜੋ, ਪਹਿਲਾਂ ਝਗੜਿਆਂ ਨਾ ਭਰੇ ਜੋ, ਪਹਿਲਾਂ ਈਰਖਾਂ ਨਾ ਭਰੇ ਜੋ, ਕੀ ਭਰੋਗੇ ਅੰਦਰ ਆਪਣੇ? ਕੀ ਭਰ ਲੋਗੇ? ਕੁਛ ਨਹੀਂ ਭਰ ਸਕਦੇ। ਇੱਥੇ ਪਰਮੇਸ਼ਵਰ ਦੇ ਵਚਨ 'ਚ ਲਿਖਿਆ, ਤੁਹਾਡਾ ਉਹ ਸੁਭਾਅ ਹੋਵੇ ਜਿਹੜਾ ਪ੍ਰਭੂ ਯੇਸ਼ੂ ਮਸੀਹ ਦਾ ਸੀ। ਪ੍ਰਭੂ ਯੇਸ਼ੂ ਮਸੀਹ ਦਾ, ਉਹਨੇ ਆਪਣੇ ਆਪ ਨੂੰ ਸੱਖਣਿਆ ਕਰ ਦਿੱਤਾ, ਇੱਕ ਦਾਸ ਦਾ ਰੂਪ ਧਾਰਿਆ। ਕਿਹਦਾ ਰੂਪ? ਇੱਥੇ ਇਹ ਨਹੀਂ ਲਿਖਿਆ ਕਿ ਉਹਨੇ ਇੱਕ ਰਾਜੇ ਦਾ ਰੂਪ ਧਾਰਿਆ, ਉਹਨੇ ਇੱਕ ਸਰਪੰਚ ਦਾ ਰੂਪ ਧਾਰਿਆ, ਉਹਨੇ ਇੱਕ ਮੰਤਰੀ ਦਾ ਰੂਪ ਧਾਰਿਆ, ਉਹਨੇ ਇੱਕ ਲੀਡਰ ਦਾ ਰੂਪ ਧਾਰਿਆ। ਵਚਨ 'ਚ ਲਿਖਿਆ ਉਹਨੇ ਆਪਣੇ ਆਪ ਨੂੰ ਸੱਖਣਿਆ ਕਰ ਦਿੱਤਾ ਤੇ ਇੱਕ ਦਾਸ ਦਾ ਰੂਪ ਧਾਰਿਆ। ਕਾਹਦਾ ਰੂਪ? ਆਪਣੇ ਪੜੋਸੀ ਨੂੰ ਕਹੋ, ਉਹਨੇ ਦਾਸ ਦਾ ਰੂਪ ਧਾਰਿਆ ਤੇਰੇ ਕਰਕੇ, ਆਪਣੇ ਆਪ ਨੂੰ ਸੱਖਣਿਆ ਕਰ ਦਿੱਤਾ। ਹਾਲੇਲੂਇਆ, ਇੱਕ ਦਾਸ ਦਾ ਰੂਪ ਧਾਰਿਆ। ਜੇ ਸਾਡਾ ਸਵਰਗੀ ਪਿਤਾ ਇੱਕ ਦਾਸ ਦਾ ਰੂਪ ਧਾਰ ਸਕਦਾ ਆ, ਆਪਣੇ ਆਪ ਨੂੰ ਸੱਖਣਿਆ ਕਰ ਸਕਦਾ, ਅਸੀਂ ਕਿਉਂ ਨਹੀਂ ਕਰ ਸਕਦੇ? ਅੱਜ ਇੱਕ ਚਰਚ ਜਾਣ ਵਾਲੀ ਭੈਣ, ਇੱਕ ਚਰਚ ਜਾਣ ਵਾਲਾ ਭਾਈ, ਇਹਨਾਂ ਵਚਨ ਸੁਣਦਾ ਹੋਇਆ, ਇਹਨਾਂ ਵਚਨ ਸੁਣਾਉਂਦਾ ਹੋਇਆ, ਫਿਰ ਵੀ ਉਹਦੀ ਜ਼ਿੰਦਗੀ ਪਾਪ ਨਾਲ ਕਿਉਂ ਭਰੀ ਆ? ਉਹ ਕਿਉਂ ਨਹੀਂ ਉਹਦੇ ਅੰਦਰ ਸੇਵਾ ਦੀ ਭਾਵਨਾ? ਉਹਦੀ ਚਾਹਤ ਕਿਉਂ ਨਹੀਂ ਆ ਹਜੇ ਤੱਕ ਵੀ? ਮੇਰੇ ਭੈਣ ਦੇ ਭਰਾ, ਆਪਣੇ ਆਪ ਨੂੰ ਮਾਰਨਾ ਪੈਂਦਾ ਆ, ਆਪਣੇ ਆਪ ਨੂੰ ਖਾਲੀ ਕਰਨਾ ਪੈਂਦਾ ਆ, ਆਪਣੇ ਆਪ ਨੂੰ ਸੱਖਣਾ ਕਰਨਾ ਪੈਂਦਾ ਆ। ਦਾਸ ਦਾ ਰੂਪ ਧਾਰਿਆ ਨੇ, ਸੇਵਾ ਆਪ ਖੁਦਾਵੰਦ ਕੀਤੀ, ਬੇਟਾ ਬਣ ਧਰਤੀ ਤੇ ਆਇਆ। ਕਹਿੰਦਾ ਸੇਵਾ ਅਨੇਕ ਪ੍ਰਕਾਰ ਦੀ ਹੈ, ਪਰ ਆਤਮਾ ਇੱਕੋ ਹੀ ਹੈ। ਹਾਲੇਲੂਇਆ। ਮੈਂ ਇੱਥੇ ਚਰਚ ਦੇ ਵਿੱਚ ਮੈਂ ਲੰਗਰ ਪਕਾਉਣ ਥੋੜਾ ਆਇਆ ਆ, ਮੈਂ ਤੇ ਸਟੇਟ ਸੈਕਟਰੀ ਦਾ ਸੇਵਾ ਨਿਭਾਉਣੀ ਆ, ਮੈਂ ਤੇ ਵਰਸ਼ਿਪ ਟੀਮ ਦੀ ਸੇਵਾ ਨਿਭਾਉਣੀ ਆ, ਮੈਂ ਤੇ ਆਹ ਸੇਵਾ ਨਿਭਾਉਣੀ ਆ, ਮੈਂ ਆਹ ਸੇਵਾ ਨਿਭਾਉਣੀ, ਮੈਂ ਲੰਗਰ ਦੀ ਸੇਵਾ ਥੋੜਾ ਕਰਨਾ ਆ, ਮੈਂ ਇਹ ਚਰਚ ਵਾਸਤੇ ਝਾੜੂ ਮਾਰਨੀ ਥੋੜਾ ਆਇਆ ਆ।
मेरे भैन ते भरा वचन च लिखा सेवा अनेक प्रकार की हो सकती है पर आत्मा इको ही है। हो सकता परमेश्वर तुहानू झाड़ू मारन तो चुक के परमेश्वर एक दास बना दे, एक नबी बना दे, एक प्रॉफिट बना दे। हालेलुया। वो तुहाडे अंदर एक वफादारी वेखेगा। तुसी इन्ना वचन सुन दे बावजूद भी मन चो भावना क्यों नहीं गई? मैं ये नहीं कहना इत्थे तुसी आण के बड़ी सेवा कर रहे जो, बड़ा लोगों को दिखा रहे जो, मैं बड़ा पानी प्यालता हाँ, मैं बड़ा लंगर वरता हाँ, मैं बड़ा झाड़ू मारदा, तो घर ढा माँ प्यो ते को पानी पुछे तो तुम कहो आई प्या गिलास आओ टूटी हाथ है तो पी ला, यह सेवा नहीं है। हालेलुया। जे बेशक तुसी इत्थे सेवा नूं निभा रहे जे, तुसी अपने घर भी सेवा निभानी है, अपने मां प्यो दे नाल भी वफादारी करनी है, नूह ने अपनी सस दे नाल भी वफादारी करनी है। कई मैं वेखिया नूहां वो सारे जीआं नूं रोटियां फड़ा देणगियां पर सस नूं नहीं फड़ाउणगियां, उहदे वल गहरी अखी वेखणगियां, जे कोई पता नहीं उहने उहदा की खोलिया होंदा। ਕਹਿੰਦੀ ਦਾਸ ਜੀ ਜਿਹਨੂੰ ਤੁਸੀਂ ਆਖੋਗੇ ਮਾਫ਼ ਕਰ ਦੋਗੇ ਪਰ ਮੈਂ ਆਪਣੀ ਸੱਸ ਨੂੰ ਨਹੀਂ ਮਾਫ਼ ਕਰਨਾ। ਮੇਰੇ ਭੈਣ ਦੇ ਭਰਾ, ਪ੍ਰਭੂ ਐਸੇ ਲੋਕ ਨਹੀਂ ਵੇਖਣਾ ਚਾਹੁੰਦਾ। ਤੁਸੀਂ ਵਚਨ ਸੁਣਦੇ ਜੋ ਨਾ, ਇਹ ਬਾਣੀ ਦੇ ਵਿੱਚ ਕਿਤੇ ਨਹੀਂ ਲਿਖਿਆ ਵੀ ਇੱਕ ਨਾਲ ਈਰਖਾ ਕਰੋ, ਇਹ ਵਚਨ ਦੇ ਵਿੱਚ ਕਿਤੇ ਨਹੀਂ ਲਿਖਿਆ ਕਿ 99 ਨੂੰ ਛੱਡ ਦਿਓ ਤੇ ਇੱਕ ਨਾਲ ਵੈਰ ਕਰੋ। ਪ੍ਰਭੂ ਕਹਿੰਦਾ 100% ਤੂੰ ਸਾਰਿਆਂ ਨੂੰ ਮਾਫ਼ ਕਰਦੇ। ਹਾਲੇਲੂਇਆ ਹਾਲੇਲੂਇਆ ਹਾਲੇਲੂਇਆ। ਦਿਲ ਤੋਂ ਮਾਫ਼ ਕਰਦੇ, ਤੇਰਾ ਕਿੰਨਾ ਵੀ ਵੈਰੀ ਕਿਉਂ ਨਹੀਂ ਆ, ਤੇਰਾ ਕਿੰਨਾ ਵੀ ਵੱਡਾ ਦੁਸ਼ਮਣ ਕਿਉਂ ਨਹੀਂ ਆ, ਮਾਫ਼ ਕਰਦੇ ਉਹਨੂੰ। ਕਹਿੰਦਾ ਤੂੰ ਮਾਫ਼ ਕਰੇਗਾ ਨਾ ਤੇ ਤੈਨੂੰ ਵੀ ਮਾਫ਼ ਕੀਤਾ ਜਾਵੇਗਾ। ਪ੍ਰਭੂ ਦੇ ਕੋਲ ਜਦੋਂ ਚੇਲੇ ਆਏ ਤੇ ਉਹਨੇ ਕਿਹਾ ਪ੍ਰਭੂ ਜੀ ਸਾਨੂੰ ਪ੍ਰਾਰਥਨਾ ਕਰਨੀ ਸਿਖਾਓ। प्रभु ने उन्होंने प्रार्थना करनी सिखाई के नहीं सिखाई? सिखाई के नहीं सिखाई? वो प्रार्थना नहीं है, वो आर्डर है, वो हुक्म है, वो कानून है। प्रभु खुद जे पूरी पूरी रात प्रार्थना कर सकता है तो अपने चेलों को 5 मिनटों की प्रार्थना सिखाएगा? दसो अपने चेलों को 5 मिनटों की प्रार्थना करनी सिखाएगा? वो कहेगा कि जाओ जाके आए साढ़े बाप वाली दुआ करो तो चलो काम खत्म। वो आए साढ़े बाप वाली प्रार्थना प्रभु ने अपने चेलों सिखाई, उन्होंने हुक्म दिए कि यह हुक्म आ पढ़ लो, इन्हों प्रार्थना नहीं है, ये ते समझने वास्ते है सारा कुछ। बोलते ना हे मेरे पिता जेड़ा तू स्वर्ग विच है, कित्थे है तू? स्वर्ग विच है, तेरा नाम की मन्या जाए, की मन्या जाए? तेरा नाम पवित्र मन्या जाए। कित्थे मन्या जाना चाहिदा पवित्र? चर्च विच जान के, चर्च विच आण के पवित्र मन्या जाना चाहिदा? कित्थे पवित्र मन्या जाना चाहिदा? हर वक्त, हर वेले, हर घड़ी, कित्थे भी क्यों नहीं आ, असी जिथे मर्जी आ, तेरा नाम पवित्र मन्या जाए, तेरा राज आवे। कितने राज आना चाहिए? कितने राज आना चाहिए? बोलो कलीसिया कितने आना चाहिए राज? साडियां जिंदगियां दे विच की हैगा उहदा राज? साडियां जिंदगियां च ਸਾਡੇ ਰੋਜ਼ ਦੀ ਰੋਟੀ ਅੱਜ ਸਾਨੂੰ ਦੇ। ਅੱਜ ਕੋਈ ਵੀ ਰੋਜ਼ ਦੀ ਰੋਟੀ ਤੇ ਟਿਕਦਾ ਨਹੀਂ ਆ। ਕੋਈ ਸਬਰ ਕਰਦਾ ਰੋਜ਼ ਦੀ ਰੋਟੀ ਤੇ? ਕਹਿੰਦੇ ਸਾਡੇ ਅਕਾਊਂਟ ਭਰੇ ਹੋਣੇ ਚਾਹੀਦੇ ਆ। ਹਾਲੇਲੂਇਆ। ਸਾਡੇ ਪਟੋਲੇ ਭਰੇ ਹੋਣੇ ਚਾਹੀਦੇ ਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਸੱਖਣੇ ਕਰ ਲਓ ਜਾ ਕੇ, ਪਰ ਪ੍ਰਭੂ ਕਹਿੰਦਾ ਸਬਰ ਤੇ ਕਰ, ਸੰਤੋਖ ਕਰ, ਜਿੰਨੇ
ਜਿੰਨੇ ਵਿੱਚ ਰੱਖਣਾ ਉਹ ਚਾਹੁੰਦਾ ਆ ਉਹਨੇ ਵਿੱਚ ਰਾਜੀ ਹੋ ਕੇ ਰੱਬ ਦਾ ਵਚਨ ਵੀ ਸਿਖਾਉਂਦਾ ਆ ਉਹਨੇ ਵਿੱਚ ਰਾਜੀ ਹੋ ਕੇ ਕਹਿੰਦਾ ਭੁੱਖ ਨੂੰ ਖਿਲਾਰੇਗਾ ਤੇ ਬਹੁਤਾ ਨਹੀਂ ਹੋ ਮਿਲਣਾ ਇੰਜ ਨਹੀਂ ਹੋ ਖੁਸ਼ੀਆਂ ਨਾ ਚਿਹਰਾ ਤੇਰਾ ਖਿਲਣਾ ਇੰਜ ਭੁੱਖ ਖਿਲਾਰੀ ਜਾਏਗਾ ਨਾ ਬਹੁਤਾ ਨਹੀਂ ਮਿਲਣਾ ਖੁਸ਼ ਨਹੀਂ ਮਿਲਣਾ ਆਪਣੇ ਆਪ ਨੂੰ ਸੱਖਣਿਆ ਕਰੋ ਜਿਹੜਾ ਬੰਦਾ ਚਰਚ ਨਾਲ ਵਫਾਦਾਰ ਆ ਨਾ ਸੇਵਾ ਦੇ ਨਾਲ ਵਫਾਦਾਰ ਆ ਮੈਂ ਇਹ ਨਹੀਂ ਕਹਿੰਦਾ ਐਸੇ ਚਰਚ ਨਾਲ ਜਿੱਥੇ ਵੀ ਤੁਸੀਂ ਜਾਂਦੇ ਜੋ ਵਫਾਦਾਰੀ ਕਰੋ ਤੁਹਾਨੂੰ ਕੁਛ ਵੀ ਸੇਵਾ ਲੱਭਦੀ ਆ ਦਰੀਆਂ ਵਸਾਉਣ ਦੀ ਸੇਵਾ ਲੱਭਦੀ ਆ ਝਾੜ ਦੀ ਸੇਵਾ ਲੱਭਦੀ ਆ ਝਾੜੂ ਮਾਰਨ ਦੀ ਸੇਵਾ ਲੱਭਦੀ ਆ ਬਰਤਨ ਧੋਣ ਦੀ ਸੇਵਾ ਲੱਭਦੀ ਦਿਲ ਲਾ ਕੇ ਖੁਸ਼ੀ ਦੇ ਨਾਲ ਕਰੋ ਕੱਪੜਿਆਂ ਵਾਲਾ ਦੇਖੋ ਕੱਪੜੇ ਫੇਰ ਧੁੱਪ ਜਾਣਗੇ ਬੇਸ਼ੱਕ ਨੇਕਾਂ ਹੀ ਇੱਥੇ ਸਾਬਣ ਵਰਤਲਾ ਸੈਂਪੂ ਵਰਤਲਾ ਕੁਛ ਵੀ ਵਰਤਲਾ ਮੈਂ ਉਹਦੇ ਨਾਲ ਹੀ ਖਤਮ ਹੋਣੀ ਸੇਵਾ ਦੀ ਭਾਵਨਾ ਜਿਸ ਦਿਨ ਤੁਸੀਂ ਵਫਾਦਾਰੀ ਨਾਲ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ ਨਾ ਤੇ ਸਮਝ ਲਿਓ ਪਰਮੇਸ਼ਵਰ ਨੇ ਤੁਹਾਡੀਆਂ ਬਰਕਤਾਂ ਖੋਲ ਦਿੱਤੀਆਂ ਹਾਲੇਲੂਇਆ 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 ਜਿੱਦਣ ਪ੍ਰਭੂ ਦੇ ਘਰ ਨਾਲ ਪ੍ਰਭੂ ਦੇ ਕੰਮਾਂ ਨਾਲ ਵਫਾਦਾਰ ਹੋ ਗਏ ਉਦਣ ਸਮਝ ਲਓ ਪਰਮੇਸ਼ਵਰ ਨੇ ਤੁਹਾਡੀ ਵਫਾਦਾਰੀ ਦਾ ਮੁੱਲ ਤੁਹਾਨੂੰ ਮੋੜ ਦਿੱਤਾ ਪੜ੍ਹੀਏ ਅਤੇ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ ਮਨੁੱਖਾਂ ਦੀ ਸੂਰਤ ਵਿੱਚ ਜੰਮਿਆ ਅਤੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਮਨੁੱਖ ਦੀ ਸ਼ਕਲ ਵਿੱਚ ਪ੍ਰਗਟ ਹੋ ਕੇ ਆਪਣੇ ਆਪ ਨੂੰ ਨੀਵਿਆ ਕੀਤਾ ਆਪਣੇ ਆਪ ਨੂੰ ਨੀਵਿਆ ਕੀਤਾ ਉੱਚਿਆ ਕੀਤਾ ਉੱਚਿਆ ਕੀਤਾ ਰੋਟਾੜੀ ਬਾਈਬਲ ਤੇ ਗਲਤ ਲਿਖਿਆ ਉੱਚਿਆ ਕੀਤਾ ਕਹਿੰਦਾ ਆਪਣੇ ਆਪ ਨੂੰ ਉਹਨੇ ਨੀਵਿਆਂ ਕੀਤਾ ਅੱਜ ਕਿੰਨੇ ਕੁ ਨੀਵੇਂ ਅਸੀਂ ਅੱਜ ਇੱਕ ਪਤਨੀ ਕਹਿੰਦੀ ਮੈਂ ਤੇਰਾ ਪਤੀ ਹਾਂ ਤੂੰ ਮੇਰਾ ਪਤੀ ਥੋੜਾ ਆ ਟੌਰ ਚੱਲੇਗਾ ਤਾਂ ਮੇਰਾ ਚੱਲੇਗਾ ਤੇਰਾ ਟੌਰ ਨਹੀਂ ਚੱਲਣਾ ਤੇਰੀ ਗਈ ਹੁਣ ਤੂੰ ਮੇਰੇ ਐਂਟਰ ਦੇ ਵਿੱਚ ਆ ਇੱਕ ਬੱਚਾ ਆਉਂਦਾ ਆਪਣੇ ਬਾਪ ਨੂੰ ਆਪਣੀ ਮਾਂ ਨੂੰ ਹੁਣ ਤੁਹਾਡੀ ਉਮਰ ਲੰਘ ਗਈ ਆ ਹੁਣ ਤੁਹਾਡੀ ਨਹੀਂ ਚੱਲਣੀ ਇੱਥੇ ਪਰ ਬੱਚਨ ਕਹਿੰਦਾ ਉਹਨੇ ਆਪਣੇ ਆਪ ਨੂੰ ਨੀਵਿਆਂ ਕੀਤਾ ਨੀਵੇਂ ਹੋ ਜਾਣਾ ਕਹਿੰਦਾ ਫਲ ਨੀਵਿਆਂ ਰੁੱਖਾਂ ਨੂੰ ਲੱਗਦਾ ਤੇ ਉੱਚਾ ਹੋ ਕੇ ਸੱਚ ਨੂੰ ਹਮੇਸ਼ਾ ਛੁੱਲੀਆ ਕਹਿੰਦਾ ਟੇਮਾਂ ਉਸ ਬੇਰੀ ਨੂੰ ਵੱਜਦੀਆਂ ਨੇ ਜਿਹੜੀ ਬੇੜੀ ਦੇ ਮਿੱਠੜੇ ਬੇਰ ਹੁੰਦੇ ਬੇਰੀ ਟੇਮਾਂ ਖਾ ਕੇ ਵੀ ਬੇਰ ਦਿੰਦੀ ਆ ਬੱਚੇ ਉਹਨੂੰ ਟੇਮਾਂ ਮਾਰਦੇ ਆ ਰੋੜ ਮਾਰਦੇ ਆ ਫਿਰ ਵੀ ਉੱਤੋਂ ਕੇ ਸੁੱਟਣ ਡੀ ਆ ਬੇਰ ਸੁੱਟਣ ਡੀ ਆ ਸਾਡਾ ਸੁਭਾਅ ਵੀ ਕੁਝ ਏਦਾਂ ਦਾ ਹੋਣਾ ਚਾਹੀਦਾ ਪਰਿਆਈ ਦੇ ਬਦਲੇ ਭਰਿਆਈ ਕਾਲ ਦੇ ਬਦਲੇ ਅਸੀਸ਼ ਵਫਾਦਾਰ ਇੱਕ ਮੈਂ ਤੁਹਾਨੂੰ ਹੋਰ ਵਚਨ ਚ ਪੜਾਉਣਾ ਆ ਉੱਥੇ ਵੇਖੋ ਇੱਕ ਬੰਦਾ ਕਿੰਨਾ ਵਫਾਦਾਰ ਇੱਕ ਵਚਨ ਵੇਖੀਏ ਕੂਚ 33 ਦੀ 8 ਵਚਨ ਕੂਚ 33 ਦੀ 8 ਵਚਨ ਪੜ੍ਹੀਏ ਜਿੰਨਾ ਚਿਰ ਉਹ ਤੰਬੂ ਦੇ ਵਿੱਚ ਅੰਦਰ ਨਾ ਵੜ ਜਾਂਦਾ ਅਤੇ ਐਉਂ ਸੀ ਪਈ ਜਾਂ ਮੂਸਾ ਤੰਬੂ ਦੇ ਵਿੱਚ ਵੜ ਜਾਂਦਾ ਸੀ ਤੰਬੂ ਦੇ ਬੂਹੇ ਅੱਗੇ ਖਲੋ ਜਾਂਦਾ ਸੀ ਯਹੋਵਾ ਮੂਸਾ ਨਾਲ ਗੱਲ ਕਰਦਾ ਸੀ
ਯਹੋਵਾ ਮੂਸਾ ਦੇ ਨਾਲ ਗੱਲ ਕਰਦਾ ਸੀ ਜਦ ਸਾਰਿਆਂ ਲੋਕਾਂ ਨੇ ਹਾਂਜੀ ਬੱਦਲ ਦੇ ਥੰਮ ਨੂੰ ਤੰਬੂ ਦੇ ਬੂਹੇ ਉੱਤੇ ਖਲੋਤਾ ਵੇਖਿਆ ਸਾਰੇ ਲੋਕਾਂ ਨੇ ਬੱਦਲ ਦੇ ਥੰਮ ਨੂੰ ਤੰਬੂ ਦੇ ਬੂਹੇ ਅੱਗੇ ਖੜਾ ਵੇਖਿਆ ਤਾਂ ਸਾਰੇ ਲੋਕ ਉੱਠ ਖਲੋਤੇ ਅਰ ਆਪੋ ਆਪਣੇ ਤੰਬੂ ਦੇ ਬੂਹੇ ਵਿੱਚ ਮੱਥਾ ਟੇਕਿਆ ਆਪੋ ਆਪਣੇ ਤੰਬੂ ਦੇ ਵਿੱਚ ਖਲੋ ਕੇ ਉਹਨਾਂ ਮੱਥਾ ਟੇਕਿਆ ਤਾਂ ਯਹੋਵਾ ਮੂਸਾ ਦੇ ਨਾਲ ਆਮੋ ਸਾਹਮਣੇ ਗੱਲਾਂ ਕਰਦਾ ਸੀ ਜਿਵੇਂ ਕੋਈ ਮਨੁੱਖ ਆਪਣੇ ਸੱਜਣ ਨਾਲ ਬੋਲਦਾ ਹੈ ਅਤੇ ਉਹ ਫੇਰ ਡੇਰੇ ਨੂੰ ਮੁੜ ਜਾਂਦਾ ਸੀ ਪਰ ਉਸ ਦਾ ਇੱਕ ਗੱਭਰੂ ਸੇਵਾਦਾਰ ਨੂਨ ਦਾ ਪੁੱਤਰ ਯਹੋਸ਼ੁਆ ਤੰਬੂ ਦੇ ਵਿੱਚੋਂ ਨਾ ਹਿਲਦਾ ਨਹੀਂ ਸੀ ਹਾਲੇਲੂਇਆ ਇੱਥੇ ਇਹ ਮੂਸਾ ਦਾ ਸੇਵਾਦਾਰ ਆ ਇੰਨੀ ਇਮਾਨਦਾਰੀ ਇੰਨੀ ਵਫਾਦਾਰੀ ਇਹਦੇ ਅੰਦਰ ਕਿ ਇਹ ਉਹ ਡੇਰੇ ਦੇ ਵਿੱਚੋਂ ਹਿਲਦਾ ਨਹੀਂ ਸੀ ਇੰਨੀ ਵਫਾਦਾਰੀ ਅੱਜ ਅਸੀਂ ਕਹਿੰਦੇ ਅਸੀਂ ਤੇ ਆਪਣੀ ਮਰਜ਼ੀ ਪੂਰੀ ਕਰਾਂਗੇ ਅਸੀਂ ਕਿਸੇ ਦੀ ਨਹੀਂ ਮੰਨਣੀ ਪਰ ਮੇਰੇ ਭੈਣ ਤੇ ਭਰਾ ਵਫਾਦਾਰੀ ਜਿਹੜੀ ਆ ਉਹ ਪਾਰ ਕਿਨਾਰੇ ਲਾਉਂਦੀ ਆ ਯਹੋਸ਼ੁਆ ਵਫਾਦਾਰ ਰਿਹਾ ਨਾ ਮੂਸਾ ਦੇ ਤੇ ਮੂਸਾ ਤੋਂ ਬਾਅਦ ਜਿਹੜੀ ਗੱਦੀ ਆ ਜਿਹੜੀ ਕਮਾਂਡ ਆ ਕਿਹਦੇ ਹੱਥ ਵਿੱਚ ਆਈ ਯਹੋਸ਼ੁਆ ਦੀ ਜੇ ਤੁਸੀਂ ਅੱਜ ਵਫਾਦਾਰ ਜੋ ਬੇਸ਼ੱਕ ਤੁਹਾਡੀ ਸੇਵਾ ਲੰਗਰ ਦੇ ਵਿੱਚ ਆ ਬੇਸ਼ੱਕ ਤੁਹਾਡੀ ਸੇਵਾ ਪਾਣੀ ਵਰਤਾਉਣ ਦੇ ਵਿੱਚ ਆ ਬੇਸ਼ੱਕ ਤੁਹਾਡੀ ਸੇਵਾ ਦਰੀਆਂ ਵਿਛਾਉਣ ਦੇ ਵਿੱਚ ਆ ਬੇਸ਼ੱਕ ਤੁਹਾਡੀ ਸੇਵਾ ਝਾੜੂ ਮਾਰਨ ਦੇ ਵਿੱਚ ਆ ਜੇ ਤੁਸੀਂ ਵਫਾਦਾਰ ਜੋ ਤੇ ਮੈਂ ਵਿਸ਼ਵਾਸ ਕਰਦਾ ਹਾਂ ਜਿੱਦਾਂ ਯਹੋਸ਼ੁਆ ਤੇ ਪ੍ਰਭੂ ਨੇ ਕਿਰਪਾ ਕੀਤੀ ਉਹ ਮੂਸਾ ਦੀ ਗੱਦੀ ਉਹ ਕਮਾਂਡ ਪਰਮੇਸ਼ਰ ਨੇ ਯਹੋਸ਼ੁਆ ਦੇ ਹੱਥ ਦਿੱਤੀ ਮੈਂ ਵਿਸ਼ਵਾਸ ਕਰਦਾ ਹਾਂ ਕਿ ਉਹ ਕਮਾਂਡ ਤੁਹਾਡੇ ਹੱਥ ਵਿੱਚ ਦੇਣ ਜਾ ਰਿਹਾ ਆ ਪ੍ਰਭੂ ਹਾਲੇਲੂਇਆ ਜੇ ਤੁਸੀਂ ਵਫਾਦਾਰ ਜੋ ਜੇ ਤੁਸੀਂ ਧਰਮੀ ਜੋ ਪਰਮੇਸ਼ਵਰ ਤੁਹਾਡਾ ਉਹ ਜ਼ਰੂਰ ਹੱਕ ਦੇਵੇਗਾ ਤੁਹਾਨੂੰ ਉਹ ਹੱਕ ਰੱਖੇਗਾ ਨਹੀਂ ਇੱਕ ਵਚਨ ਹੋਰ ਵੇਖੀਏ ਇਹਦੇ 34 ਦੀ 5 ਵਚਨ ਕੂਚ 34 ਦੀ 5 ਵਚਨ ਯਹੋਵਾ ਬੱਦਲ ਵਿੱਚ ਉਤਰਿਆ ਅਰ ਉੱਥੇ ਉਸ ਦੇ ਨਾਲ ਖਲੋ ਕੇ ਯਹੋਵਾ ਦੇ ਨਾਮ ਦਾ ਪ੍ਰਚਾਰ ਕੀਤਾ ਇੱਥੇ ਖੁਦ ਯਹੋਵਾ ਨੇ ਪ੍ਰਚਾਰ ਕੀਤਾ ਇੱਥੇ ਪਰਮੇਸ਼ਵਰ ਨੇ ਪ੍ਰਚਾਰ ਕੀਤਾ ਕਿਹਦੇ ਗਾੜੀ ਪ੍ਰਚਾਰ ਕੀਤਾ ਦੱਸੋ ਕਿਹਦੇ ਗਾੜੀ ਪ੍ਰਚਾਰ ਕੀਤਾ ਹਾਲੇਲੂਇਆ ਮੂਸਾ ਦੇ ਘਰੀ ਪ੍ਰਚਾਰ ਕੀਤਾ ਪੜੀਏ ਅਰ ਯਹੋਵਾ ਨੇ ਉਸਦੇ ਅੱਗੋਂ ਲੰਘ ਕੇ ਐਉਂ ਪ੍ਰਚਾਰ ਕੀਤਾ ਯਹੋਵਾ ਦਿਆਲੂ ਅਤੇ ਕਿਰਪਾਲੂ ਪਰਮੇਸ਼ੁਰ ਆ ਕ੍ਰੋਧ ਵਿੱਚ ਧੀਰਜ ਅਰ ਭਲਿਆਈ ਅਤੇ ਸੱਚਾਈ ਨਾਲ ਭਰਪੂਰ ਹੈ ਸੱਚਾਈ ਦੇ ਨਾਲ ਭਰਪੂਰ ਆ ਕਿਹਦੇ ਨਾਲ ਸੱਚਾਈ ਜੇ ਮੇਰੇ ਭੈਣ ਤੇ ਭਰਾ ਸੱਚਾਈ ਨਹੀਂ ਨਾ ਤੁਹਾਡੇ ਅੰਦਰ ਹੈਗੀ ਤੁਸੀਂ ਕਿੰਨੀ ਮਰਜ਼ੀ ਪ੍ਰਾਰਥਨਾ ਕਰ ਲਓ ਪਰਮੇਸ਼ਵਰ ਨਹੀਂ ਸੁਣੇਗਾ ਸੱਚਾਈ ਤੇ ਖੜੋ ਸੱਚ ਤੇ ਖੜ ਜਾ ਜੇ ਵਲ ਫਰੇਬ ਕਰਦੇ ਜੋ ਨਾ ਚਰਚ ਜਾਂਦੇ ਹੋਏ ਵੀ ਵਲ ਫਰੇਬ ਕਰਦੇ ਜੋ ਜੇ ਧੇਲੀ ਦੀ ਹਵੇਲੀ ਬਣਾਉਂਦੇ ਜੋ ਤੇ ਪ੍ਰਭੂ ਦੇ ਵਚਨ 'ਚ ਲਿਖਿਆ ਛਲ ਵਾਲੀ ਤੱਕੜੀ ਤੋਂ ਪਰਮੇਸ਼ਵਰ ਨੂੰ ਕੀ ਹੁੰਦੀ ਆ ਅੱਜ ਹੋ ਸਕਦਾ ਕਈ ਐਸੇ ਲੋਕ ਹੋਣ ਜੇ 1 ਕਿਲੋ ਦੁੱਧ ਕਿਸੇ ਨੇ ਲੈਣਾ ਹੋਏ ਕਿਸੇ ਦੇ ਘਰੋਂ ਤੇ ਉਹ ਘਰ ਵਾਲੇ 1 ਕਿਲੋ ਦੇ ਵਿੱਚ ਪਾਈਆ ਪਾਣੀ ਪਾ ਦੇਣ ਪੌਣਾ ਕਿਲੋ ਦੁੱਧ ਹੋ ਗਈ ਇਹ ਸੱਚਾਈ ਨਹੀਂ ਆ ਇਹ ਸੱਚ ਨਹੀਂ ਆ ਹਾਲੇਲੂਇਆ ਤੁਸੀਂ ਉਹਨੂੰ ਬੋਲ ਕੇ ਰੁਪਈਆ 5 ਰੁਪਈਏ ਵਧਾ ਸਕਦੇ ਜੋ ਕਿ ਨਹੀਂ ਸਾਨੂੰ ਵਾਰਾ ਨਹੀਂ ਖਾਂਦਾ ਅਸੀਂ ਇੰਨਾ ਰੇਟ ਲੈਣਾ ਤੇ ਲੈਣਾ ਨਹੀਂ ਤੇ ਤੇਰੀ ਮਰਜ਼ੀ ਆ ਪਰ ਜੇ ਤੁਸੀਂ ਅੱਖਾਂ ਉਹਦੀਆਂ ਅੱਖਾਂ ਤੋਂ ਪਰੋਕਿਆ 1/2 ਕਿਲੋ ਪਾਣੀ ਤੇ 1/2 ਕਿਲੋ ਦੁੱਧ ਆ ਤੁਸੀਂ ਸੱਚ ਦੇ ਨੇ ਜੋ ਪ੍ਰਾਰਥਨਾ ਕਰ ਰਹੇ ਜੋ ਬੜੀ ਪ੍ਰਾਰਥਨਾ ਕਰ ਰਹੇ ਬੜੀ
प्रार्थना करते, दिन रात प्रार्थना करते, वचन पढ़ते जो ते मेरे भैन ते भरा वचन पढ़ना प्रार्थना करनी व्यर्थ है। हालेलुया, क्योंकि छल वाली तकड़ी तो परमेश्वर नु की आउंदी आ, घिन आउंदी आ, नफरत आउंदी आ। परमेश्वर दयालु आ, परमेश्वर कृपालु आ, ओ भलाई ना भरपूर आ। मेरे भैन ते भलाई करनी सीख लो, वफादार रहना सीख लो। हो सकता तेरी वफादारी तेनू सच दे मार्ग तक लेके जावे, ओ स्वर्ग तक लेके जावे। हां जी पढ़िए, ਅਤੇ ਹਜ਼ਾਰਾਂ ਲਈ ਭਲਾਈ ਰੱਖਣ ਵਾਲਾ ਹੈ। ਉਹ ਹਜ਼ਾਰਾਂ ਵਾਸਤੇ ਭਲਾਈ ਰੱਖਣ ਵਾਲਾ ਆ। ਅਤੇ ਕੁਧਰਮ ਅਪਰਾਧ, ਕੁਧਰਮ ਤੇ ਅਪਰਾਧ, ਅਰ ਪਾਪ ਦਾ ਬਖਸ਼ਣਹਾਰ, ਉਹ ਪਾਪ ਦਾ ਬਖਸ਼ਣਹਾਰ ਆ। ਅਤੇ ਕੁਧਰਮੀ ਨੂੰ ਐਵੇਂ ਨਹੀਂ ਛੱਡਦਾ, ਕੁਧਰਮੀ ਨੂੰ ਐਦਾਂ ਨਹੀਂ ਛੱਡਦਾ, ਪਰ ਪੇਵਾਂ ਦਾ ਕੁਧਰਮ, ਪਿਉਵਾਂ ਦਾ ਕੁਧਰਮ, ਉਹਨਾਂ ਦੇ ਪੁੱਤਰਾਂ ਉੱਤੇ, ਉਹਨਾਂ ਦੇ ਪੁੱਤਰਾਂ ਉੱਤੇ, ਅਤੇ ਪੁੱਤਰਾਂ ਦੇ ਪੁੱਤਰਾਂ ਉੱਤੇ, ਪੁੱਤਰਾਂ ਦੇ ਪੁੱਤਰਾਂ। ਕਹਿੰਦਾ ਕੁਧਰਮੀ ਬੰਦੇ ਨੂੰ ਐਦਾਂ ਨਹੀਂ ਛੱਡਦਾ, ਪਾਪੀ ਬੰਦੇ ਨੂੰ ਐਦਾਂ ਨਹੀਂ ਛੱਡਦਾ कि तुसी अपनी मर्जी कर लोगे, लड़ लोगे, गालां कढ लोगे, ईरखा कर लो, कुछ भी कर लोगे, तो रब तुहानू माफ करेगा। कहिंदा एदां नहीं छड्डेगा, कहिंदा प्योवां दा पाप बच्चियां ते उहदे घड़ी बच्चियां ते बच्चियां दे बच्चियां दे आवेगा, तीजी ते चौथी पीढ़ी तक लैके आवेगा। कहिंदा मैं तेरा परमेश्वर अणख वाला परमेश्वर आ, अणख वाला परमेश्वर आ, प्रभु अनखी परमेश्वर आ, प्रभु मूसा दे नाल वफादार रहा। जो परमेश्वर ने मूसा नू फराउन विच कल्या, मिश्र विच कल्या, फराउन दे लोकां दे फराउन दी गुलामी दे विचों लोकां नू कढ़िया, ते परमेश्वर ने उहनां नाल वायदा कीता सी, मैं हर दम हर वेले तेरे नाल रहांगा, ते रहा। इत्थे जदों परमेश्वर पहाड़ ते गल्लां कर रहा आ, वह थोड़े चिर वास्ते मिलन आया सी रब नूं, पर 40 दिन लंघे, 40 दिन ना उन्हें कोई रोटी खाधी, ना पानी पीता, 40 दिन की फास्टिंग की। किन्ने दिन की मूसा ने फास्टिंग की? 40 दिन की। एलिया ने किन्ने दिन की फास्टिंग की? 40 दिन की। दानियल ने किन्ने दिन की फास्टिंग की? 21 दिन की। मलका अस्तर ने किन्ने दिन की फास्टिंग की? 3 दिन की। इत्थे 40 दिन ना कुछ खाता, ना कुछ पीता, परमेश्वर दियां गल्लां सुनदा रहा, परमेश्वर नूं सुनाउंदा रहा। परमेश्वर दस रहा कि मेरा कहो जिहा सुभाअ आ, मैं किदां दा आ। कहिंदा मैं दयालु भी, कृपालु भी, गुस्से विच धीरजवान भी हाँ, भलाई नाल भरपूर भी हाँ, दुख देण तों पछताउण वाला भी हाँ, परंतु मैं बदला लैण वाला भी हाँ। कहिंदा मैं तेरा परमेश्वर अनख वाला परमेश्वर है, अनखी परमेश्वर है। मेरे भैन दे भरा पाप करके कित्थे जावांगे? तो सुभा ना रखो, क्रिकेट की तरह रंग ना बदलो, चर्च जाण के चर्च वाले बन गए, बाहर जाके होर बन गए। इहो जिहा सुभा रखो। यह बंदा बड़ा वफादार है परमेश्वर दा मूसा। जद ये उतरिया, इहनू दो वारी पट्टियां मिलियां हुक्मां दियां, 10 हुक्म मिले, 10 हुक्म। पहली बारी जदों मिले उन्हें वेख्या लोग कराए पै गए, उन्होंने बुत बना ले, बच्छा बना लिया, बच्छे की पूजा करनी शुरू कर, बच्छे नूं रब बना लिया। मूसा दे नाल लोकी जदों चलते रहे, कोई उन्होंने सोना कोई चांदी नहीं दिती, पर जदों मूसा अलग होया उन्हां तों 40 दिन वास्ते, उत्थे भैणां ने उस बच्छे नूं बनाउण वास्ते अपने कन्नां तों वालियां ला के दित्तियां, अपने कड़ा हत्थां तों कड़े ला के दे दित्ते। अज पाप वास्ते साडे कोल कमाई बड़ी आ, तुसी वेख सकदे जो, अज भी तुसी प्रैक्टिकल वेख करके वेख सकदे जो। अज एक सियाणे को तुसी जाओगे ना, वो तुहाडे कोल 10,000 मंगेगा, तुसी दोगे, भावें घर दे विच कोई चीज गहने रख के दो। उस टाइम भी इन्होंने उस बछे नूं बनाउण वास्ते अपने कन्नां तों वालियां ला के दित्तियां, नक तों कोका ला के दित्ता, हत्थां तों कड़े ला के दित्ते कि साडे लई इक देवता बनाया जाए। पहला देवता उत्थे बनाया गया। मूसा दे हत्थ विच जिहड़ियां पट्टियां सी हुक्मां दियां, उन्हें उन्हां बुत्तां ते मारियां, ओ पुत्र टुट गया, पट्टियां टुट गईआं। ऐ फिर दूसरी बार दी गल्ल,
ਤੇ ਹੁਣ ਥੱਲੇ ਉਤਰਿਆ ਇਹ ਆਮ ਨਹੀਂ ਰਿਹਾ। ਹਲੇਲੂਇਆ। ਜਦ ਤੁਸੀਂ ਪਰਮੇਸ਼ਵਰ ਦੇ ਨਾਲ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਸਮਾਂ ਬਤੀਤ ਕਰੋਗੇ ਤੁਸੀਂ ਆਮ ਨਹੀਂ ਰਹੋਗੇ। ਹਲੇਲੂਇਆ। ਆਪਣੀ ਲਾਈਫ ਦੇ ਵਿੱਚ ਆਪਣੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਨੂੰ ਸਮਾਂ ਦਿਓਗੇ ਤੁਸੀਂ ਆਮ ਨਹੀਂ ਰਹੋਗੇ। ਪਰਮੇਸ਼ਵਰ ਉਹਨਾਂ ਚੀਜ਼ਾਂ ਦੇ ਚਿਹਰੇ ਬਦਲ ਦੇਗਾ। ਪਰਮੇਸ਼ਵਰ ਤੁਹਾਡੇ ਚਿਹਰੇ 'ਤੇ ਇੱਕ ਵੱਖਰਾ ਜਲਾਲ ਲੈ ਕੇ ਆਵੇਗਾ। ਪਰਮੇਸ਼ਵਰ ਇੱਕ ਵੱਖਰਾ ਮਸਾ ਤੁਹਾਨੂੰ ਦੇਵੇਗਾ। ਹਲੇਲੂਇਆ ਹਲੇਲੂਇਆ। ਇਹ ਆਮ ਨਹੀਂ ਰਿਹਾ। ਪੜ੍ਹੀਏ, ਪੜ੍ਹ ਦਿਓ, ਕਲੀਅਰ ਹੋ ਜਾਏਗਾ। ਤੀਜੀ ਚੌਥੀ ਪੀੜ੍ਹੀ ਤੀਕ ਬਦਲਾ ਲੈਣ ਹਾਰ ਹੈ। ਛੇਤੀ ਛੇਤੀ ਪੜ੍ਹ ਦਿਓ। ਤਾਂ ਮੂਸਾ ਨੇ ਛੇਤੀ ਕਰਕੇ ਆਪਣਾ ਸੀਸ ਧਰਤੀ ਉੱਤੇ ਨਿਵਾਇਆ ਅਤੇ ਮੱਥਾ ਟੇਕਿਆ ਅਤੇ ਉਹ ਸਾਖਿਆ, ਹੇ ਪ੍ਰਭੂ, ਜੇ ਤੇਰੀ ਕਿਰਪਾ ਦੀ ਨਿਗਾਹ ਮੇਰੇ ਉੱਤੇ ਹੈ ਤਾਂ ਪ੍ਰਭੂ ਸਾਡੇ ਨਾਲ ਨਾਲ ਚੱਲੇ, ਭਾਵੇਂ ਇਹ ਹੱਠੀਏ ਹੀ ਲੋਕ ਹਨ, ਅਰ ਸਾਡਾ ਕੁਧਰਮ ਅਰ ਸਾਡਾ ਪਾਪ ਬਖਸ਼ੇ ਅਰ ਸਾਨੂੰ ਆਪਣਾ ਅਧਿਕਾਰੀ ਬਣਾਵੇ। ਉਹ ਸਾਖਿਆ, ਵੇਖ, ਮੈਂ ਇੱਕ ਨੇਮ ਬੰਨਦਾ ਹਾਂ ਤੇਰੇ ਸਾਰੇ ਲੋਕਾਂ ਦੇ ਸਾਹਮਣੇ, ਮੈਂ ਅਜਿਹੇ ਅਚਰਜ ਕਰਾਂਗਾ ਜਿਹੜੇ ਨਾ ਸਾਡੀ ਧਰਤੀ ਉੱਤੇ ਨਾ ਕਿਸੇ ਕੌਮ ਵਿੱਚ ਕੀਤੇ ਗਏ ਹੋਣ, ਅਤੇ ਸਾਰੇ ਲੋਕ ਜਿਨ੍ਹਾਂ ਦੇ ਵਿੱਚ ਤੂੰ ਹੈ ਯਹੋਵਾ ਦਾ ਕੰਮ ਵੇਖਣਗੇ, ਕਿਉਂ ਜੋ ਉਹ ਇੱਕ ਡਰਾਉਣੀ ਗੱਲ ਹੈ ਜਿਹੜੀ ਮੈਂ ਤੇਰੇ ਨਾਲ ਕਰਦਾ ਹਾਂ, ਜੋ ਮੈਂ ਤੈਨੂੰ ਅੱਜ ਦੇ ਦਿਨ ਹੁਕਮ ਦਿੰਦਾ ਹਾਂ ਉਸ ਨੂੰ ਮੰਨੋ ਅਤੇ ਵੇਖ, ਮੈਂ ਤੇਰੇ ਅੱਗੋਂ ਅਮੋਰੀ, ਕਨਾਨੀ, ਹਿੱਤੀ, ਫਰਿਜ਼ੀ, ਹਿੱਵੀ ਅਤੇ ਜਬੂਸੀਆਂ ਨੂੰ ਤੱਕ ਰਿਹਾ ਹਾਂ। ਸੁਚੇਤ ਰਹੋ, ਸੁਚੇਤ ਰਹਿ, ਕਿਉਂਕਿ ਮੈਂ ਤੇਰੇ ਨਾਲ ਆ। ਡਰਨਾ, ਜਦੋਂ ਆਪਾਂ ਜ਼ਿਆਦਾ ਪੜਾਂਗੇ ਨਾ, ਘਰ ਜਾ ਕੇ ਪੜ ਲਿਓ, ਕਿਉਂਕਿ ਜਦੋਂ ਇਹ ਪਹਾੜ ਤੋਂ ਪਰਮੇਸ਼ਵਰ ਦੀਆਂ ਗੱਲਾਂ ਸੁਣ ਕੇ ਥੱਲੇ ਉਤਰਿਆ ਤੇ ਜਦੋਂ ਲੋਕਾਂ ਨੇ ਇਹਦਾ ਚਿਹਰਾ ਵੇਖਿਆ ਤੇ ਇਹਦੀਆਂ ਗੱਲਾਂ ਫੁੱਲ ਰਹੀਆਂ ਸੀ, ਗੱਲਾਂ ਫੁੱਲ ਰਹੀਆਂ ਸੀ, ਉਹ ਗੱਲਾਂ ਕਰਦਾ ਜਾਂ ਗੱਲਾਂ ਫੁੱਲਦੀਆਂ, ਚਿਹਰਾ ਫੁੱਲਦਾ ਸੀ ਤੇ ਇੱਕ ਵੱਖਰੀ ਚਮਕ ਨਿਕਲਦੀ ਸੀ ਉਹਦੇ ਵਿੱਚੋਂ। ਲੋਕ ਮੂਸਾ ਦੇ ਚਿਹਰੇ ਨੂੰ ਵੇਖ ਕੇ ਡਰ ਗਏ, ਇਹਨੂੰ ਕੀ ਹੋ ਗਿਆ, ਪਰ ਉਹਨੂੰ ਆਪਣਾ ਮੂੰਹ ਢੱਕਣਾ ਪਿਆ। ਇੰਨਾ ਜ਼ਿਆਦਾ ਜਲਾਲ ਪਰਮੇਸ਼ਵਰ ਨੇ ਤੁਹਾਡੇ ਨਾਲ ਵੀ ਰਹਿਣਾ ਚਾਹੁੰਦਾ ਹੈ। ਇੱਕ ਵਚਨ ਪੜ੍ਹੀਏ, ਫਿਲਪੀਆਂ 4:4 ਵਚਨ, ਫਿਲਪੀਆਂ 4:4 ਲਾਸਟ ਐਸ ਕਰਾਂਗੇ, ਫਿਲਪੀਆਂ 4:4 ਵਚਨ। ਪ੍ਰਭੂ ਵਿੱਚ ਸਦਾ ਆਨੰਦ ਕਰੋ, ਪ੍ਰਭੂ ਵਿੱਚ ਸਦਾ ਆਨੰਦ ਰਹੋ। ਫੇਰ ਕਹਿੰਦਾ ਹਾਂ, ਮੈਂ ਫੇਰ ਕਹਿੰਦਾ ਹਾਂ, ਆਨੰਦ ਕਰੋ, ਆਨੰਦ ਕਰੋ ਤੁਹਾਡੀ, ਹਾਲੇਲੂਇਆ, ਪ੍ਰਭੂ ਵਿੱਚ ਸਦਾ, ਹਾਲੇਲੂਇਆ, ਹਾਲੇਲੂਇਆ, ਆਨੰਦ ਜੋ ਆਨੰਦ ਜੋ ਸੌਂਤ ਨਹੀਂ ਰਹੇ, ਬੋਲੋ ਆਪਣੇ ਪੜੋਸੀ ਨੂੰ, ਕਿਹਾ ਪ੍ਰਭੂ ਵਿੱਚ ਆਨੰਦ ਰਹੇ। ਹਲੇਲੂਇਆ, ਬੋਲੋ ਆਪਣੇ ਪੜੋਸੀ ਨੂੰ, ਪ੍ਰਭੂ ਵਿੱਚ ਆਨੰਦ ਰਹੇ। ਉਹ ਤੇਰੀ ਅਦਾਸੀ ਖੁਸ਼ੀ ਵਿੱਚ ਬਦਲ ਦੇਗਾ, ਉਹ ਤੇਰੀ ਕਮੀ ਨੂੰ ਖੁਸ਼ੀ ਵਿੱਚ ਬਦਲ ਦੇਗਾ। ਪ੍ਰਭੂ ਦਾ ਵਚਨ ਕਹਿ ਰਿਹਾ, ਪ੍ਰਭੂ ਵਿੱਚ ਆਨੰਦ ਰਹੋ। ਹਲੇਲੂਇਆ, ਕਹਿੰਦਾ ਮੈਂ ਫੇਰ ਕਹਿੰਦਾ, ਆਨੰਦ ਰਹੋ, ਆਨੰਦ ਰਹੋ। ਜਦੋਂ ਤੁਸੀਂ ਆਨੰਦ 'ਚ ਹੋ ਨਾ, ਬੇਸ਼ੱਕ ਤੁਹਾਡੇ 'ਤੇ ਦੁੱਖ ਆ, ਕੁਛ ਵੀ ਆ, ਤੁਸੀਂ ਆਨੰਦਿਤ ਜੋ ਅਤੇ ਪਰਮੇਸ਼ੁਰ ਤੁਹਾਡੀ ਪ੍ਰਾਰਥਨਾ ਨੂੰ ਸੁਣੇਗਾ। ਜੇ ਤੁਸੀਂ ਪਰੇਸ਼ਾਨੀ ਦੇ ਵਿੱਚ ਜੋ ਕੁਛ ਵੀ ਆ, ਪ੍ਰਾਰਥਨਾ ਕਰ ਜੋ ਫਿਰ ਵੀ ਟੈਨਸ਼ਨ ਆ, ਪ੍ਰਾਰਥਨਾ ਕਰ ਜੋ ਫਿਰ ਵੀ ਚਿੰਤਾ ਆ, ਪ੍ਰਾਰਥਨਾ ਕਰ ਜੇ ਤੁਹਾਡੇ ਬੱਚੇ, ਤੁਸੀਂ ਵੇਖ ਲਿਓ ਜੋ ਸਾਡੇ ਬੱਚੇ ਆਹ ਕਰ ਰਹੇ ਆ, ਜੇ ਕਰ ਰਹੇ ਆ, ਪ੍ਰਾਰਥਨਾ ਕਰ ਰਹੇ ਜੋ, ਅਤੇ ਉਹ ਚਿੰਤਾ ਲੱਗੀ ਹੋਈ ਆ, ਫਿਰ ਪ੍ਰਭੂ ਤੁਹਾਡੀ ਪ੍ਰਾਰਥਨਾ ਨੂੰ ਨਹੀਂ ਸੁਣੇਗਾ। ਕਿਉਂਕਿ ਤੁਹਾਡਾ ਮਨ ਕਿੱਥੇ ਲੱਗਾ ਹੈ? ਬੱਚਿਆਂ ਦੇ ਵਿੱਚ। ਤੁਹਾਡਾ ਮਨ ਕਿੱਥੇ ਲੱਗਾ? ਚਿੰਤਾਵਾਂ ਦੇ ਵਿੱਚ। ਤੁਹਾਡਾ ਮਨ ਕਿੱਥੇ ਲੱਗਾ? ਖਿਆਲੀ ਕਹਾਣੀਆਂ ਦੇ ਵਿੱਚ। ਤੁਹਾਡਾ ਮਨ ਕਿੱਥੇ ਲੱਗਾ ਆ? ਅੱਜ ਆ ਨਹੀਂ ਹੋਏਗਾ, ਅੱਜ ਜੇ ਨਹੀਂ ਹੋਏਗਾ, ਪਰ ਵਚਨ ਕਹਿੰਦਾ ਆਨੰਦ ਰਹੋ। ਹਲੇਲੂਇਆ, ਆਨੰਦ ਰਹੋ। ਕਹਿੰਦਾ ਮੈਂ ਫੇਰ ਕਹਿੰਦਾ ਤੁਹਾਨੂੰ, ਆਨੰਦ ਰਹੋ, ਖੁਸ਼ ਰਹੋ, ਖੁਸ਼ ਹੋਵੋਗੇ, ਪਰਮੇਸ਼ਵਰ ਤੁਹਾਨੂੰ ਵਧਾਵੇਗਾ। ਹਲੇਲੂਇਆ, ਹਾਲੇਲੂਇਆ, ਹਾਲੇਲੂਇਆ, ਪਰਮੇਸ਼ਵਰ ਤੁਹਾਨੂੰ ਵਧਾਵੇਗਾ, ਪਰਮੇਸ਼ਵਰ ਤੁਹਾਨੂੰ ਉਪਲਬਧੀਆਂ ਦਿਖਾਏਗਾ, ਪਰਮੇਸ਼ਵਰ ਤੁਹਾਨੂੰ ਉਹ ਚੀਜ਼ਾਂ ਦੇਵੇਗਾ ਜਿਹੜੀਆਂ ਕਦੀ ਤੁਸੀਂ ਵੇਖੀਆਂ ਵੀ ਨਹੀਂ ਹੋਣਗੀਆਂ, ਜਿਹੜੀਆਂ ਕਦੀ ਸੋਚੀਆਂ ਵੀ ਨਹੀਂ ਹੋਣਗੀਆਂ। ਇਸ ਲਈ ਮੇਰੇ ਭੈਣ ਤੇ ਭਰਾਓ, ਆਨੰਦ ਰਹੋ।
परमेश्वर तुहानू मसा देना चाहुंदा है। परमेश्वर तुहाडे चेहरियां दे और रंगत नू बदलना चाहुंदा, ओ मसा देना चाहुंदा जिहड़ा तुहाडियां जिंदगियां च चमके, ओ मसा जिहड़ा मूसा नू दित्ता जिहड़ा लोकां दे सामने चमकिया, अज ओ मसा तुहानू देवेगा परमेश्वर जिहड़ा तुहाडे लोकां दे विच तुहानू चमकाएगा, तुहाडे रिश्तेदारां च तुहानू चमकाएगा, तुहाडे आंढ़ियां गवांढ़ियां दे विच तुहानू चमकाएगा, तुहानू ओ मसा देना चाहुंदा आ। हालेलुया हालेलुया। इत्थे परमेश्वर ने मसा दित्ता मूसा नू, लोक वेख रहे ने उहदी चमक नू, अज लोग वेखणगे तुहाडी चमक नू जे तुसीं परमेश्वर दे विच वफादार जे। हालेलुया हालेलुया। परमेश्वर तुहानू वधावेगा घटावेगा नहीं, परमेश्वर तुहानू ओह मसा देवेगा जिहड़ा तुहाडे नाम नू अनाउंस करे, परमेश्वर तुहानू ओह मसा देवेगा जिहड़ा तुहाडे नाम नू चमकावे। अज लोग बेशक तुहाडे विरोध विच होणगे, इक दिन ओही लोग तुहाडे पक्ष विच आउणगे। मैं विश्वास दे नाल कहिंदा आ, मैं प्रभु दे दास होण दे नाते कहिंदा, मैं इह घोषणा करदा आ, इस तरीक नू इस वार नू नोट कर लो, जे तुसीं विश्वास दे विच पक्के जो, जे तुसीं वफादार जो, जिहड़े लोग अज तुहाडे विरोध विच आ इक दिन तुहाडे पक्ष विच आउण जा रहे आ। हालेलुया हालेलुया। ਕਹਿੰਦਾ ਮੈਂ ਤੇਰੇ ਵੈਰੀਆਂ ਨੂੰ ਤੇਰੇ ਗੋਚਰੇ ਕਰ ਦਵਾਂਗਾ, ਕਹਿੰਦਾ ਉਹਨਾਂ ਨੂੰ ਮੈਂ ਤੇਰੇ ਅੱਗੇ ਝੁਕਾਵਾਂਗਾ, ਤੂੰ ਉਹਨਾਂ ਅੱਗੇ ਨਹੀਂ ਝੁਕੇਗਾ। ਹਾਲੇਲੂਇਆ। ਪਰਮੇਸ਼ਰ ਉਹਨਾਂ ਨੂੰ ਝੁਕਾਵੇਗਾ ਤੁਹਾਡੇ ਗੜੀ। ਅੱਜ ਬੇਸ਼ੱਕ ਤੁਹਾਡੇ ਰਸਤੇ ਬੰਦ ਆ, ਪ੍ਰਭੂ ਹਰ ਰਸਤੇ ਨੂੰ ਓਪਨ ਕਰੇਗਾ। ਬੇਸ਼ੱਕ ਮਿਸ਼ਰ ਵਾਸਤੇ, ਮਿਸ਼ਰੀਆਂ ਲੋਕਾਂ ਵਾਸਤੇ प्रभु ने ओ लाल समुद्र नू बंद करता, इसराइल वास्ते खोल दिता, क्योंकि वचन च लिखिया जेड़ा दरवाजा ओ खोल दिंदा उन्हें कोई बंद नहीं कर सकता, जेड़ा दरवाजा ओ बंद कर दिंदा उन्हें कोई खोल नहीं सकता। परमेश्वर ने उस जगह ते मूसा नू आख्या, कहिंदा ए जेड़े घोड़सवार, ए जिहड़ियां तलवारां, ए जिहड़ियां तू वेख रिहा, ए फौज वेख रिहा, अज तो बाद तू ए वेखेगा। हालेलुया। कहिंदा हमेशा हमेशा दे लई ए दरवाजा की हो जाएगा, बंद हो जाएगा। हालेलुया। परमेश्वर ताड़ियां जिंदगियां च हर प्रियाई दे दरवाजे, हर पाप दे दरवाजे की करेगा, बंद करेगा। वफादार रहो, धर्मी बन जाओ। हालेलुया। इस करके मेरे भैन ते भरा, जे तुसीं इमानदारी नाल रब विच चलोगे ना, परमेश्वर जरूर तुहानू फलवंत बनाएगा, तुहाडा फल कायम रहेगा। हालेलुया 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 हालेलुया। किदां जिरियों दी दीवार टटनी आ। हालेलुया हालेलुया। ऐदां नहीं टटनी। हालेलुया। ਤੁਹਾਡੀ ਆਵਾਜ਼ ਇਹ ਪਿੰਡ ਤੋਂ ਬਾਰ ਬਾਰ ਜਾਣੀ ਚਾਹੀਦੀ ਆ। ਕਲੀਸੀਆ ਬੋਲੋ ਹਾਲੇਲੂਇਆ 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 ਹਾਲੇਲੂਇਆ। ਥੈਂਕ ਯੂ ਜੀਸਸ, ਵੈਲਕਮ ਕਰੋ ਪਰਮੇਸ਼ਰ ਦੀ ਹਜ਼ੂਰੀ ਦਾ, ਸਵਾਗਤ ਕਰੋ ਅੱਜ ਦੇ ਵਚਨਾਂ ਦਾ, ਸਵਾਗਤ ਕਰੋ, ਜ਼ੋਰਦਾਰ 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 ਸਵਾਗਤ, ਪਰਮੇਸ਼ਰ ਦੀ ਪਵਿੱਤਰ ਹਜ਼ੂਰੀ ਦਾ ਸਵਾਗਤ ਕਰੋ। Thank you, Lord Jesus. Oh, oh Jesus. Thank you, Jesus. ਧੰਨਵਾਦ। ਇਹੋ ਪਰਮੇਸ਼ੁਰ ਦਾ ਵਚਨ ਪੜ੍ਹੇ ਜਾਣ 'ਤੇ ਆਸ਼ੀਰਵਾਦ ਹੋਵੇ ਸਭ ਨੂੰ ਜੈਮਸੀ। ਹਾਲੇਲੂਇਆ।